ਪੰਜਾਬ 'ਚ ਵਾਪਰਿਆ ਵੱਡਾ ਹਾਦਸਾ। ਸਵਾਰੀਆਂ ਨਾਲ ਭਰੀ ਬੱਸ ਨੈਚ ਡਿੱਗੀ। ਮੁਕਤਸਰ ਅਤੇ ਚਬੇਲ ਵਾਲੀ ਕੋਲ ਵਾਪਰਿਆ ਹਾਦਸਾ। ਅੱਧੀ ਦਰਜਨ ਦੇ ਕਰੀਬ ਲੋਕਾਂ ਦੀ ਹੋਈ ਮੌਤ, ਬਹੁਤ ਸਾਰੀਆਂ ਸਵਾਰੀਆਂ ਹੋਈਆਂ ਜ਼ਖਮੀ। ਮੁਕਤਸਰ ਸਾਹਿਬ ਕੋਟਕਪੁਰਾ ਸੜਕ ਦੇ ਪਿੰਡ ਚਬੇਲ ਵਾਲੀ ਉੱਪਰ ਵਾਪਰੇ ਇੱਕ ਹਾਦਸੇ 'ਚ ਇੱਕ ਨਿੱਜੀ ਕੰਪਨੀ ਦੀ ਸਵਾਰੀਆਂ ਨਾਲ ਭਰੀ ਬੱਸ ਨਹਿਰ 'ਚ ਡਿੱਗਣ ਨਾਲ ਅੱਧੀ ਦਰਜਨ ਦੇ ਲੋਕਾਂ ਦੇ ਮਾਰੇ ਜਾਣ ਦੀ ਦੁਖਭਰੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਬਹੁਤ ਸਾਰੀਆਂ ਸਵਾਰੀਆਂ ਜ਼ਖਮੀ ਹੋਈਆਂ ਹਨ। ਲੋਕਾਂ ਦੀ ਮਦਦ ਨਾਲ ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਕੀਤੇ ਜਾ ਰਹੇ ਹਨ। ਦਿਖਾਉਂਦੇ ਹਾਂ ਕਿਵੇਂ ਵਾਪਰਿਆ ਇਹ ਹਾਦਸਾ। ਅੱਧੀਆਂ ਵਿੱਚ ਆਈ ਜਾਂਦੇ, ਪਤਾ ਨਹੀਂ ਅੱਧੀਆਂ ਵਿੱਚ ਆ ਮਰ ਮੁਰ ਕੇ ਇੱਥੇ ਉੱਤੋਂ ਦੀ ਭੰਨ ਕੇ ਬਾਰੀ ਨਿਕਲੇ ਆਈ ਅੱਧੇ ਤਾਂ ਵਿੱਚੋਂ ਅੱਧੇ ਵਿੱਚ ਮਰ ਗਈ, ਪਤਾ ਨਹੀਂ ਹੁਣ ਕਿੱਧਰੋਂ ਆਈ। ਭੈਣ ਜੋ ਅੱਧੀਆਂ ਸਵਾਰੀਆਂ ਮਰ ਗਈਆਂ ਇਹਦੇ ਵਿੱਚ। ਅੱਧੀਆਂ ਵਿੱਚ ਆਈ ਜਾਂਦੇ, ਪਤਾ ਨਹੀਂ ਅੱਧੀਆਂ ਵਿੱਚ ਆ ਮਰ ਮੁਰ ਕੇ ਇੱਥੇ ਮੇਲਾ ਤਾਂ ਹੈਗਾ ਉੱਤੋਂ ਦੀ ਭੰਨ ਕੇ ਬਾਰੀ ਨਿਕਲੇ ਆਈ ਅੱਧੇ ਤਾਂ ਵਿੱਚੋਂ ਅੱਧੇ ਵਿੱਚ ਮਰ ਗਈ, ਪਤਾ ਨਹੀਂ ਹੁਣ ਕਿੱਧਰੋਂ ਆਈ। ਕਿੰਨੇ ਵਾਰੀ ਚਾਹੀਦੇ ਹੋ ਜਾ